मैं जीएस चट्ठा राइस मिल तो तंग आके आत्महत्या करन लगा। जिदा जिम्मेवार जीएस चट्ठा राइस मिल है, एक्चुअल विच गल इस तरह की है कि असी मैं बॉबी नूं रोज माल चुका दिंदा सी ते मैनू शामी पेमेंट करांदा सी। ठीक है जी, वह कुछ लिमिटा बंद होने कारण मैं इन्हां दी बिलिंग नहीं कर पाया, एडवांस इन्हां नूं माल चुकवाता। इन्हां माल सारा इन्हां ने चुकिया, इन्हां ने ही दुकानां ते लोकां नूं भेजिया, इन्हां नूं सारा पता है। दसो बोई भाव पता है ना, सारा पता। हुण असीं आपां दोवें आत्महत्या करन लगे हां। ठीक है जी, इन्ना प्रेशराइज करता कंपनी ने, इन्ना प्रेशराइज करता जीएस चट्ठा राइस मिल मेरा, मेरे ते ब्लेम करता पे, एफ आई आर करानी है। कहने 40 लाख सानू पंजाबी ने पाया है, वो भी पैसा कोई मंगी जाते पे, कृपा करके डेप्यूटी ने माफ किया, सारा सारा नील हो जाएगा इन्हों का। बस आप अपने आत्महत्या करने जा रहे हैं, आप आत्महत्या करने जा रहे हैं। एक्चुअल की है मेरी दो बेटिया जीए चटे को भरवाई करा के मेरी बच्ची मेरी पालन पोषण का सारा खर्चा इन्हों को लिता जाए। मेरी शरीफी यही रही है कि मैं इन्हों माल दिता रहा कि यार बेच के पेमेंट जल्दी जल्दी पेमेंट कराओ कि वो तो बिलिंग हो सके। मेरी होर मंशा कोई नहीं सी, मेरी होर कोई मंशा नहीं सी, लेकिन कंपनी ने उपरों लिमिटा बंद कर दिखा। रगेश ढंड जी, विशाल जी, विशाल जी भी नाल सी विच माल चुकवाण दे विच। मैं मैनू कहिंदे भेज दे गाड़ी, भेज दे बॉबी के पास, भेज दे गाड़ी, कोई बात नहीं, हम बैठे हैं ना, समझ गए। विशाल जी भी नाल सी, हुण राणा जी दी पूरी पूरी सपोर्ट सी बॉबी नूं कि मैं माल चुकवाणा जी, मैं कि इन्हां नूं अंडर म्यूचुअल अंडरस्टैंडिंग हैगी सी इन्हां दी, पर मैनू ए नहीं सी पता दोवां दी म्यूचुअल अंडरस्टैंडिंग ए हो गई है कि इन्हां ने माल चुक के ते बिलिंग नहीं कराई जानी। वो पता बॉबी नूं भी नहीं सीगा, इन्हां ने बहुत लॉस खाधा, बहुत ज्यादा लॉस खाधा, जिदा जिदे कारण ए डाउनफॉल च चले गए। मैं तुहानूं दसदा कि सिस्टम हैगा सी, इन्हां को 25-30 लाख इन्हां ने बाजार तां देना सी। इन्हां नूं जुगल किशोर एंड संस दा जीएस चट्ठा च काम किया शुरू, ते उदे पैसे जिहड़े हौली हौली 25-30 लाख रुपया उहदा लाया गुरु जीएस चट्ठे चो ही। ठीक है जी, जीएस चट्ठे चो लाया, उस तों बाद इन्हां ने अपनी जिहड़ा माल मनीष ने चुकाया, उहदा मनीष दा कोई रोल नहीं गा, माल मैं चुकया है, माल मैं चुकया है, उहदा मनीष नूं ब्लेम करदे जो मनीष ने माल चुकाया, उहदा मनीष दा विच कोई रोल विच रोल नहीं गा। ते जीएस चट्ठा वाला भी मनीष ते ब्लेम करता पिया कि मनीष पैसे, मनीष माल बेच गया, मनीष बैग खा गया, मैं ये कर गया, मैं मनीष को पैसा ही करा देनी, ये करा देनी है। ओके, तो माल मनीष को फालतू माल मनीष ने बिल्डू बगैर माल चुकाया, और जिया चिट्ठे बिच भी माल नाल गया, माल चुके मैं ही है, चुकाया मनीष ने है, माल चुके मैं ही है। उसका क्लेम मनीष उत्ते यही है कि मनीष ने सर माल चुकाया, बाकी मनीष उत्ते कोई क्लेम नहीं गा बाकी। और ਭਾਜੀ ਮੇਰਾ ਨਾਮ ਅਰੁਣ ਕੁਮਾਰ। ਅਰੁਣ ਜੀ ਕੀ ਹੋਇਆ ਜੀ, ਸਾਰਾ ਦੱਸੋ। ਸਰ ਮੇਰਾ ਛੋਟਾ ਬ੍ਰਦਰ ਹੀ ਸੀ, ਯਾਦੇ ਮੇਰਾ ਬ੍ਰਦਰ ਸੀ, ਤੇ ਇਹ ਮਹਾਕੋਸ਼ ਕੰਪਨੀ ਬੱਬਾ ਰਾਮਦੇਵ ਦੀ ਜਿਹੜੀ ਹੈਗੀ ਉਹਦੇ ਰਿਫਾਈਨ ਦੀ ਕੰਪਨੀ ਹੈਗੀ ਆ, ਉਹਦੇ 'ਚ ਜੋਬ ਕਰਦਾ ਸੀ, ਪਿਛਲੇ 15 ਸਾਲ ਤੋਂ ਜੋਬ ਕਰਦਾ ਪਿਆ ਸੀ। ਇਹ ਡਿਪੂ ਹੋਲਡਰ ਹੈਗਾ ਸੀ, ਮਤਲਬ ਕਮਰਸ਼ੀਅਲ ਆਫਿਸਰ ਹੈ, ਬਿਲਿੰਗ ਤੇ ਡਿਪੂ ਸਾਰਾ ਦੇ ਅੰਡਰ ਹੈਗਾ ਸੀ। ਅੱਛਾ ਜੀ। ਇਹਨੇ ਇਹਦੀਆਂ ਦੋ ਫਰਮਾਂ ਹੈਗੀਆਂ ਸੀ, ਜੀ ਐਸ ਚੱਠਾ ਰਾਈਸ ਮਿਲ ਤਰਨ ਦਾ ਲੋੜ ਤੇ, ਹਾਂਜੀ, ਤੇ ਇੱਕ ਗੁਰਬਖਸ਼ ਓਇਲ ਟ੍ਰੇਡਰ ਢਾ ਬੱਤੀ ਰਾਮ। ਹਾਂਜੀ, ਉਹ ਜੀ ਐਸ ਚੱਠਾ ਤੇ ਬੋਵੀ ਦੋ ਪਾਰਟਨਰ ਹੈਗੇ ਸੀ ਜੀ ਐਸ ਚੱਠੇ ਵਾਲੀ ਫਰਮ 'ਚ, ਤੇ ਗੁਰਬਖਸ਼ ਦੇ ਵਿੱਚ ਬੋਵੀ ਤੇ ਬੋਵੀ ਦਾ ਭਰਾ ਬੱਲੂ ਦੋ ਪਾਰਟਨਰ ਹੈਗੇ ਆ। ਇਹ ਦੋਨਾਂ ਨੇ ਇਹਦੇ ਕੋਲੋਂ ਬਿਲਿੰਗ ਕਰਾਈ ਹੈ, ਕੰਪਨੀ ਦੇ ਬੰਦਿਆਂ ਨੇ ਕਿਹਾ ਕਿ ਬਿਲਿੰਗ ਕਰਾਈ ਹੈ, 12 ਸਾਲ ਤੋਂ ਫਰਮ ਚੱਲਦੀ ਵੀ ਸੀ, ਇਹਨਾਂ ਨੇ ਹੁਣ ਲਾਸਟ ਮੂਮੈਂਟ 'ਤੇ ਬਿਲਿੰਗ ਕਰਾਈ ਹੈ, ਰਿਫਾਈਨ ਦੀ ਬਿਲਿੰਗ ਹੋਈ ਹੈ। ਬਿਲਿੰਗ ਹੋਣ ਤੋਂ ਬਾਅਦ ਕੋਈ 1.5 ਕਰੋੜ ਰੁਪਈਆ ਜੀ ਐਸ ਚੱਠੇ ਦੀ ਫਰਮ 'ਚ ਹੈਗਾ ਸੀ, 80-70-80 ਲੱਖ ਦਾ ਘਾਟਾ ਕੋਈ ਬਿਲਿੰਗ ਇਹਦੇ ਵਿੱਚ ਹੈਗੀ ਸੀ ਗੁਰਸੇਵਕ 'ਚ, ਮਤਲਬ 2 ਕਰੋੜ ਦਾ ਉਹਨਾਂ ਨੇ ਘਪਲਾ ਕਰਕੇ ਆਪਾਂ ਦੇ ਵਿੱਚ ਪੈਸੇ ਇੱਕ ਦੂਜੇ ਨਾਲ ਵੰਡ ਵੁੰਡ ਕੇ, ਅਤੇ ਇਹ ਕੰਪਨੀ 'ਚ ਪੈਸੇ ਨਹੀਂ ਪਾਏ। ਕੰਪਨੀ ਦੇ ਇੰਪਲੋਏ ਇਹਨੂੰ ਤੰਗ ਕਰਦੇ ਪਏ ਕਿ ਤੂੰ ਐਜ਼ ਏ ਲੋਕਲ ਬੰਦਾ ਵਾ ਅਤੇ ਪੇਮੈਂਟ ਕਢਾ, ਇਹ ਪੇਮੈਂਟ ਲੈਣ ਗਿਆ ਸੀ ਜੀ ਐਸ ਚੱਠੇ ਹੋਣਾਂ ਕੋਲ ਅਤੇ ਬੋਵੀ ਹੋਣਾਂ ਕੋਲ। ਜੀ ਐਸ ਚੱਠਾ ਕਹਿੰਦਾ ਜੇ ਤੂੰ ਜ਼ਿਆਦਾ ਬੋਲਿਆ ਤਾਂ ਅਸੀਂ ਤੈਨੂੰ ਆਹ ਕਰ ਦਾਂਗੇ, ਉਹ ਕਰ ਦਾਂਗੇ, ਉਹ ਵੱਡੇ ਬੰਦੇ ਆ, ਜਿੱਦਾਂ ਤੁਹਾਨੂੰ ਪਤਾ ਹੀ ਆ ਕਰਦੇ ਆ। ਫਿਰ ਇਹਨੇ ਬੋਵੀ ਦੇ ਭਰਾ ਨਾਲ ਗੱਲ ਕੀਤੀ, ਕੱਲ੍ਹ ਅਸੀਂ ਵੀ ਗਏ ਸੀ, ਅਤੇ ਬੋਵੀ ਦਾ ਭਰਾ ਹੈਗਾ, ਉਹਦਾ ਨਾਮ ਹੈਗਾ ਬੱਲੂ, ਉਹ ਖੰਡ ਦਾ ਵਪਾਰੀ ਹੈਗਾ,
ਉਹਦੀ ਜਿਹੜੀ ਖੰਡ ਦੀ ਡੀਲਿੰਗ ਹੈਗੀ ਆ ਉਹ ਰਾਣਾ ਸ਼ੂਗਰ ਮਿਲ ਤੋਂ ਹੈਗੀ ਆ। ਉਹ ਰਾਤੀ ਗੁਰਜੀਤ ਸਿੰਘ ਰਾਣੇ ਦਾ ਨਾਮ ਲੈਂਦਾ ਸੀ, ਕਹਿੰਦਾ ਸਾਡੇ ਉਹਨਾਂ ਨਾਲ ਲਿੰਕ ਹੈਗੇ ਆ, ਤੁਹਾਨੂੰ ਅਸੀਂ ਰਾਤੋਂ ਰਾਤ ਚੁੱਕ ਦਾਂਗੇ, ਪਤਾ ਨਹੀਂ ਲੱਗਣਾ ਜੇ ਤੁਸੀਂ ਜ਼ਿਆਦਾ ਰੌਲਾ ਪਾਇਆ ਜਾਂ ਕੰਪਨੀ ਦੇ ਬੰਦੇ ਨੂੰ ਭੜਕਾਇਆ, ਅਤੇ ਅਸੀਂ ਤੁਹਾਡੇ ਬੰਦੇ ਨੂੰ ਆਹ ਕਰ ਦਾਂਗੇ ਉਹ ਕਰ ਦਾਂਗੇ, ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਿੱਧਰ ਗਿਆ। ਹੁਣ ਕੀ ਆ, ਸਵੇਰੇ ਰਾਤੀ ਬਾਅਦ 'ਚ ਉਹਦੇ ਘਰ ਦੇ ਬੈਠੇ ਸੀ, ਉਹਦੀ ਵਾਈਫ ਹੈਗੀ ਸੀ, ਬੱਲੂ ਸੀ, ਉਹਦਾ ਭਰਾ ਗੋਭੀ ਸੀ, ਇਹ ਕਹਿੰਦੇ ਸੀ ਸਵੇਰੇ ਤੁਹਾਨੂੰ ਅਸੀਂ 25 ਲੱਖ ਰੁਪਈਆ ਦਾ ਕੇ, ਕੰਪਨੀ ਦੇ ਬੰਦੇ ਵੀ ਆਏ ਦੇ ਸੀ ਰਾਤੀ, ਕੰਪਨੀ ਦੇ ਬੰਦੇ ਕੁਛ ਕੈਸ਼ ਉਹਨਾਂ ਕੋਲ ਲੈ ਕੇ ਗਏ ਆ, 1.5-2 ਲੱਖ ਰੁਪਈਆ ਉਹਨਾਂ ਨੇ ਦਿੱਤਾ ਵਾ, ਬਾਕੀ ਉਹ ਕਹਿੰਦੇ ਸਵੇਰੇ ਅਸੀਂ ਟ੍ਰਾਂਸਫਰ ਮਾਰਾਂਗੇ ਤਾਂ ਤੁਹਾਡੀ ਬਿਲਿੰਗ ਕਰਵਾ ਦਾਂਗੇ। ਸੁਸਾਈਡ ਕਰਨ ਦਾ ਕਾਰਨ ਹੈ ਵਾ ਕਿ ਕੰਪਨੀ ਵਾਲੇ ਇਹਨੂੰ ਪੈਸੇ ਤੋਂ ਪ੍ਰੈਸ਼ਰਾਈਜ਼ ਕਰਦੇ ਸੀ, ਉਹਨਾਂ ਨੇ ਪੈਸੇ ਦਿੱਤੇ ਨਹੀਂ, ਉਹਨਾਂ ਨੇ ਆਪਣਾ ਇਹਨਾਂ ਨੂੰ 2 ਨੰਬਰ 'ਚ ਇਹਨੂੰ ਘੁਮਾ ਕੇ ਇਹਨੂੰ ਪਾਗਲ ਬਣਾ ਕੇ, ਉਹ ਕਹਿੰਦਾ ਸੀ ਜੀ ਅਸੀਂ ਇਕੱਠੇ ਆਤਮਹੱਤਿਆ ਕਰ ਲੈਂਦੇ, ਘਾਟਾ ਪੈ ਗਿਆ ਅਤੇ ਅਸੀਂ ਗੋਲੀਆਂ ਖਾ ਲੈਣੀਆਂ, ਆਪ ਉਹਨੇ ਗੋਲੀਆਂ ਖਾਧੇ ਨਹੀਂ, ਇਹਨੂੰ ਗੋਲੀਆਂ ਖਵਾ ਕੇ ਸਾਡੇ ਗੇਟ ਅੱਗੇ ਸੁੱਟ ਗਏ। ਉਹ ਬੰਦਾ ਸਾਨੂੰ ਨਹੀਂ ਪਤਾ, ਸਾਡਾ ਦੁਪਹਿਰ ਦਾ ਫੋਨ, ਉਹਦਾ ਨਾਂ ਬੋਵੀ ਹੈਗਾ, ਉਹਨੂੰ ਬੋਵੀ ਕਹਿੰਦੇ ਆ, ਸਾਰੀ ਢਾਬ ਬਸਤੀ ਰਹਿੰਦੇ ਬੋਵੀ ਦੇ ਨਾਮ 'ਤੇ ਮਸ਼ਹੂਰ ਆ ਬੰਦਾ। ਵੀਡੀਓ ਜਿਹੜੀਆਂ ਮੈਂ ਦਿੱਤੀਆਂ ਵਾ, ਸਰਦਾਰ ਬੰਦਾ ਜਿਹੜਾ ਉਹਦੇ 'ਚ ਹੈਗਾ, ਉਹ ਬੋਵੀ ਹੈਗਾ ਵਾ। ਗੋਲੀਆਂ ਖਵਾਉਣ ਤੋਂ ਬਾਅਦ ਸਾਨੂੰ ਨਹੀਂ ਪਤਾ ਕਿੱਦਾਂ ਆ, ਸਾਨੂੰ ਗਲੀ ਦੇ ਮੋੜ ਤੋਂ ਘਰ ਅੰਦਰ ਆਇਆ, ਸਾਨੂੰ ਹਾਲ ਤੱਕ ਵੀ ਨਹੀਂ ਪਤਾ ਕੌਣ ਛੱਡ ਕੇ ਗਿਆ, ਅਸੀਂ ਲੈ ਕੇ ਹੌਸਪੀਟਲ ਭੱਜੇ ਆਏ, ਉਸ ਤੋਂ ਬਾਅਦ ਅਸੀਂ ਹੌਸਪੀਟਲ ਤੋਂ ਹਾਲ ਤੱਕ ਅਸੀਂ ਬਾਹਰ ਪੈਰ ਨਹੀਂ ਪਾਇਆ, ਘਰ ਨਹੀਂ ਗਏ ਆਪਾਂ। ਮੈਨੂੰ ਇਹਨੇ ਵੀਡੀਓ ਪਾਈ ਸੀ ਸੁਸਾਈਡ ਕਰਨ ਤੋਂ ਪਹਿਲਾਂ, ਅਤੇ ਉਸ ਤੋਂ ਬਾਅਦ ਮੈਂ ਇਹਨੂੰ ਵੀਡੀਓ ਵੇਖ ਕੇ ਫੋਨ ਕੀਤਾ ਉਸੇ ਵਕਤ, ਫਿਰ ਕਹਿੰਦਾ ਸੀ ਘਰ ਆਉਂਦੇ, ਫਿਰ ਮੈਂ ਇਹਦੀ ਵਾਈਫ ਨੂੰ ਫੋਨ ਕੀਤਾ ਗਿਆ 15-20 ਮਿੰਟ 'ਚ ਘਰ ਆਉਂਦਾ ਵਾ, ਫਿਰ ਮੈਂ ਕੰਮ ਲੱਗ ਗਿਆ ਵਾ, ਉਹਨੇ ਜਿਹਨੂੰ ਘਰ ਆ ਗਿਆ ਵਾ, ਅਤੇ ਉਹ ਲੈ ਕੇ ਹੌਸਪੀਟਲ ਆ ਗਿਆ, ਬਾਅਦ 'ਚ ਮੈਂ ਕਾਲ ਕੀਤੀ ਹੈ, ਕਹਿੰਦੇ ਇਹਨੇ ਗੋਲੀਆਂ ਖਾ ਲਈਆਂ ਵਾ। ਵੋਟੀ ਕਹਿੰਦੀ ਰਹੀ ਭਈਆ ਅਸੀਂ ਤੁਹਾਡੀ, ਮੈਂ ਤੇਰੀ ਛੋਟੀ ਭੈਣ, ਮੈਂ ਸਾਰਾ ਕੁਛ ਦਵਾਂਗੀ, ਫੋਨ ਕਰਕੇ ਧਮਕੀਆਂ ਲਾਉਂਦਾ, ਤੈਨੂੰ ਮੈਂ ਛੱਡਦਾ ਨਹੀਂ, ਤੈਨੂੰ ਮੈਂ ਉਹ ਕਰਦਾ, ਤੈਨੂੰ ਮੈਂ ਉਹ ਕਰਦਾ। ਮੇਰੀ ਬੜੀ ਬਦਨਾਮੀ ਕੀਤੀ ਇਹਨਾਂ ਨੇ, ਮੇਰੇ ਤੇ ਬਲੇਮ ਲਾਉਂਦੇ, ਮੈਂ 40 ਲੱਖ ਦਾ ਮਾਲ ਖਾਧਾ, ਕਰੋੜ ਦਾ ਖਾਧਾ, ਉਹਨੇ ਕੁਛ ਨੀ ਲਿੱਤਾ ਕਦੀ ਜ਼ਿੰਦਗੀ 'ਚ, ਉਹਨੇ ਕੁਛ ਨੀ ਲਿੱਤਾ। ਨਿੱਕੀਆਂ ਕੁੜੀਆਂ ਨੂੰ ਪਾਪਾ ਚਾਹੀਦਾ, ਸਾਨੂੰ ਬੱਚਾ ਚਾਹੀਦਾ, ਸਾਨੂੰ ਮੇਰਾ ਹਸਬੈਂਡ ਚਾਹੀਦਾ, ਮੈਨੂੰ ਸਵੇਰੇ ਚੱਕਾ ਜਾਮ ਹੋਏਗਾ, ਸਵੇਰੇ ਚੱਕਾ ਜਾਮ ਕਰਾਂਗੇ, ਸਾਨੂੰ ਤਾਂ ਚਾਹੀਦਾ, ਸਵੇਰੇ ਚੱਕਾ ਜਾਮ ਕਰ ਲਾਂਗਾ, ਸਾਨੂੰ ਇਨਸਾਫ ਚਾਹੀਦਾ, ਬਸ ਇਨਸਾਫ ਚਾਹੀਦਾ, ਹੋਰ ਕੁਛ ਨਹੀਂ, ਜਾਮ ਕਰ ਲਾਂਗਾ, ਛੱਡ ਗਿਆ, ਗੋਲੀਆਂ ਖਵਾ ਕੇ ਆਪ ਕਿਉਂ ਨੀ ਮਰਿਆ, ਉਹਨੂੰ ਸਾਲੇ ਨੂੰ ਇੰਨੀ ਝਰੀੜ ਵੀ ਨੀ, ਉਹਨੂੰ ਸਾਲੇ ਨੂੰ ਉਲਟੀ ਕੋਈ ਬਿਮਾਰੀ ਕੋਈ ਕੁਛ ਨੀ ਹੋਇਆ, ਸਾਡਾ ਭਰਾ ਹੀ ਮਰਨਾ ਹੈ। ਪਹਿਲੀ ਸੀੜੀ ਇਹ ਵਾ ਕਿ ਸਾਡੇ ਭਰਾ ਨੂੰ, ਸਾਨੂੰ ਜਿਹੜਾ ਸਾਡਾ ਭਰਾ ਮਾਰਿਆ, ਸਾਨੂੰ ਉਹਦੇ ਖਿਲਾਫ਼ ਜਿੰਨੇ ਵੀ ਉਹਨੂੰ ਮਾਰਿਆ ਵਾ, ਜਿੰਨੇ ਵੀ ਉਹਦੇ ਖਿਲਾਫ਼ ਕੀਤਾ ਵਾ ਸਾਜ਼ਿਸ਼, ਸਾਨੂੰ ਉਹ ਬੰਦੇ ਚਾਹੀਦੇ ਆ, ਜੇ ਉਹ ਬੰਦੇ ਨਾ ਮਰੇ ਜੇ ਸਾਨੂੰ ਆਪਾਂ ਚੱਕਾ ਜਾਮ ਦੀ ਪੂਰਾ ਸਾਰਾ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਮੈਨੂੰ ਨਹੀਂ ਚਾਹੀਦਾ ਉਹ ਬਾਹਰ, ਉਹ ਬੰਦੇ ਨੂੰ ਕੋਈ ਕੁਛ ਨਹੀਂ, ਮੈਂ ਹੀ ਮਾਰ ਦਾਂਗੀ ਪਰਿਵਾਰਕ ਮੈਂਬਰਾਂ ਦੇ ਜੋ ਵੀ ਬਿਆਨ ਲਿਖਾਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ। ਇਹਦੇ ਚੋਂ ਕਹਿ ਰਹੇ ਜੀ ਕੋਈ ਸ਼ੂਗਰ ਮਿਲ ਵਾਲਾ ਵਾ ਤੇ 2-3 ਫਰਮਾਂ ਦੇ ਨਾਮ ਦੱਸਣ ਦੇ ਆ। ਹਾਂਜੀ, ਜੋ ਵੀ ਬਿਆਨ ਦੇ ਵਿੱਚ ਲਿਖਾਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।